ਜਿਹੜਾ ਧਰਨਾ ਹੈ ਤਿੰਨ ਆਰਡੀਨੈਂਸ ਮੋਦੀ ਸਰਕਾਰ ਨੇ ਜਾਰੀ ਕੀਤੇ ਹੈ ਇਹ ਸਾਨੇ ਆਰਡੀਨੈਂਸ ਨਹੀਂ ਇਹ ਸਾਡੀ ਮੌਤ ਦੇ ਵਾਰੰਟ ਹੈ ਜਿਹੜੇ ਅੱਜ ਪੂਰੇ ਪੰਜਾਬ ਭਰ ਚ ਜਿਹੜੇ ਕਿਸਾਨ ਮਜ਼ਦੂਰ ਆੜਤੀਏ ਇਹ ਤੋਂ ਲੈ ਕੇ ਜੱਟ ਤਾਈਂ ਇਸ ਆਰਡੀਨੈਂਸ ਤੋਂ ਦੁਖੀ ਹੈ ਇਸ ਵਾਸਤੇ ਜਿਹੜੇ ਸਾਰੇ ਅਸੀਂ ਸੜਕਾਂ ਤੇ ਆਏ ਹਾਂ ਜਿਹੜਾ ਸੰਘਰਸ਼ ਹੈ ਸਾਡਾ ਪੰਜਾਬ ਪੂਰਾ ਬੰਦ ਸੱਦੇ ਦਾ ਜੇ ਇਸ ਤੋਂ ਬਾਅਦ ਮੋਦੀ ਸਰਕਾਰ ਨਹੀਂ ਸੁਣਦੀ ਅਸੀਂ ਹੱਥ ਬੰਨ ਕੇ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੁਹਾਨੂੰ ਤਾਂ ਆਰਡੀਨੈਂਸ ਚੰਗੇ ਲੱਗਦੇ ਹੈ ਪਰ ਜੇ ਚੰਗੇ ਹੁੰਦੇ ਲੋਕ ਸੜਕਾਂ ਤੇ ਕਿਉਂ ਆਉਂਦੇ ਜੇ ਤੁਹਾਡੀ ਲੋਕਾਂ ਨੇ ਸਰਕਾਰ ਤੁਹਾਡੀ ਬਣਾਈ ਹੈ ਜੇ ਲੋਕ ਇਸ ਆਰਡੀਨੈਂਸ ਦੇ ਵਿਰੋਧ ਆ ਤੁਸੀਂ ਰੱਦ ਕਰੋ ਸਰਕਾਰ ਨਾ ਆਉਣ ਦਿਓ ਜੇ ਅੱਜ ਸਾਡਾ ਕੋਈ ਨਹੀਂ ਫੈਸਲਾ ਕਰਦੇ ਆਉਣ ਵਾਲਾ ਸੰਘਰਸ਼ ਸਾਡਾ ਤਿੱਖਾ ਹੋਊਗਾ ਇਹ ਦਿਨ ਤੁਹਾਨੂੰ ਵੱਧਦਾ ਜਾਣਾ ਆਰਡੀਨੈਂਸ ਰੱਦ ਕਰਾ ਕੇ ਰਵਾਂਗੇ ਸਾਨੂੰ ਕੁਛ ਵੀ ਕਰਨਾ ਆਰਡੀਨੈਂਸ ਸਾਥੀ ਸਾਡੇ ਬੋਲ ਕੇ ਗਏ ਆ ਵੀ ਇਹ ਜਿਹੜਾ ਸਾਡੇ ਬਹੁਤ ਹੀ ਭੈੜਾ ਸਾਡੇ ਲਈ ਆ ਰਿਹਾ ਜਾਣੀ ਅਕਾਊਂਟ ਲੈ ਆ ਰਹੀ ਸਾਡੀ ਮੋਦੀ ਸਰਕਾਰ ਉਹਦੇ ਖਿਲਾਫ ਜਿਹੜੇ ਤਿੰਨ ਆਰਡੀਨੈਂਸ ਹੈ ਇਹ ਕਿਸਾਨ ਮਾਰੂ ਮਜ਼ਦੂਰ ਮਾਰੂ ਮੁਲਾਜ਼ਮ ਮਾਰੂ ਨੇ ਕੀਤੀਆਂ ਇਹਦੇ ਸੰਬੰਧ 'ਚ ਸਮੁੱਚਾ ਪੰਜਾਬ ਅਸੀਂ ਬੰਦ ਕਰ ਰਹੇ ਹਾਂ ਅੱਜ ਜੇ ਸਾਡੀ ਅੱਜ ਗੱਲ ਨਾ ਰੁਕੀ ਸੋਚੀ ਇਹਨੇ ਸਰਕਾਰ ਨੇ ਵਾਪਸ ਲਈ ਤਾਂ 1 ਤਰੀਕ ਤੋਂ ਸਾਰੀਆਂ ਪੰਜਾਬ ਦੀਆਂ ਅਸੀਂ ਰੇਲ ਗੱਡੀਆਂ ਬੰਦ ਕਰ ਰਹੇ ਹਾਂ ਆਤਮ ਦੇ ਲਈ ਅਤੇ ਫਿਰ ਵੀ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਇੱਦੂ ਵੀ ਤਕੜਾ ਸੰਘਰਸ਼ ਤੇਰਾ ਪਵਾਂ ਮੈਂ ਜੋ ਸਰਕਾਰ ਨੇ ਜਿਹੜੇ ਖੇਤੀ ਆਰਡੀਨੈਂਸ ਜਿਹੜੀ ਵਿਰੋਧੀ ਜਾਰੀ ਕੀਤੇ ਆ ਇਹ ਇਕੱਲੇ ਕਿਸਾਨ ਵਿਰੋਧੀ ਨਹੀਂ ਇਹ ਲੋਕ ਵਿਰੋਧੀ ਆਰਡੀਨੈਂਸ ਆ ਇਹਨਾਂ ਆਰਡੀਨੈਂਸਾਂ ਦੇ ਨਾਲ ਸਾਡਾ ਜਿਹੜਾ ਧੰਦਾ ਖੇਤੀ ਦਾ ਧੰਦਾ ਤਾਂ ਚੌਪਟ ਹੋਣਾ ਹੀ ਉਹਨਾਂ ਨਾਲ ਕਿਸਾਨ ਮਜ਼ਦੂਰ ਮੁਲਾਜ਼ਮ ਸਾਰੇ ਖਤਮ ਹੋਣੇ ਆ ਅਸੀਂ ਪੰਜਾਬ ਦੀਆਂ 31 ਕਿਸਾਨ ਜਥੇਬੰਦੀਆਂ ਨੇ ਰਲ ਕੇ ਜਿਹੜਾ ਪੰਜਾਬ ਦੇ ਵਿੱਚ ਸਾਂਝੇ ਧਰਨੇ ਲਾਏ ਆ ਅਸੀਂ ਜਿਹੜੇ ਆ ਇਹ ਬੰਦ ਕੀਤਾ ਪੰਜਾਬ ਅਸੀਂ ਜੇਕਰ ਦੇ ਵਿੱਚ ਵੀ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਸਾਂਝਾ ਧਰਨਾ ਲਾਇਆ ਅਗਰ ਫਿਰ ਵੀ ਮੋਦੀ ਸਰਕਾਰ ਇਹ ਆਰਡੀਨੈਂਸ ਵਾਪਸ ਨਹੀਂ ਲੈਂਦੀ ਤੇ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ ਸਾਡੀਆਂ ਸੂਬਾ ਕਮੇਟੀਆਂ ਜੋ ਸਾਨੂੰ ਆਉਣ ਵਾਲੇ ਸਮੇਂ ਦੇ ਸੰਘਰਸ਼ ਦੀ ਸਾਨੂੰ ਸੇਧ ਦੇਣਗੀਆਂ ਅਸੀਂ ਉਹਨਾਂ ਮੁਤਾਬਕ ਆਰ ਪਾਰ ਦੀ ਕਰੋ ਜਾਂ ਮਰੋ ਦੀ ਲੜਾਈ ਲੜਾਂਗੇ ਜਿੰਨਾ ਚਿਰ ਇਹ ਖਤਮ ਨਹੀਂ ਇਹ ਜਿਹੜੇ ਕਿਸਾਨ ਮਾਰੂ ਨੀਤੀਆਂ ਇਹ ਬਹੁਤ ਹੀ ਜਿਹੜੀਆਂ ਘਾਤਕ ਹੈ ਜੇਕਰ ਕਿਸਾਨ ਨਹੀਂ ਚਾਹੁੰਦੇ ਇਸ ਚੀਜ਼ ਨੂੰ ਤੇ ਮੱਲੋ ਮੱਲੀ ਜਿਹੜੇ ਬਿੱਲ ਸਾਡੇ ਤੇ ਕਿਉਂ ਥੋਪੇ ਜਾ ਰਹੇ ਆ ਦੇਖੋ ਅੱਜ ਤੀਕਰ ਕਿਸਾਨ ਦੇ ਲਈ ਤੁਸੀਂ ਕਣਕ ਹੈ ਝੋਨਾ ਹੈ ਜਿੰਨਾ ਸਰਕਾਰੀ ਰੇਟ ਸੀ ਜੇ ਤਾਂ ਕਿਸੇ ਪ੍ਰਾਈਵੇਟ ਏਜੰਸੀ ਨੇ ਉਸ ਰੇਟ ਤੋਂ ਵੱਧ ਕੇ ਆ ਕੇ ਸਾਡਾ ਜਿਹੜਾ ਝੋਨਾ ਜਾਂ ਕਣਕ ਖਰੀਦਿਆ ਤਾਂ ਉਹ ਜਿਹੜੇ ਬਿੱਲ ਪਾਸ ਕਰਦੇ ਨੇ ਪਰ ਜਦੋਂ ਸਾਡੇ MSP ਦੇ ਤੌਰ 'ਤੇ ਇਹ ਚੀਜ਼ ਜਿਹੜੀ ਹੈ ਪ੍ਰਾਈਵੇਟ ਏਜੰਸੀਆਂ ਵੱਧ ਨਹੀਂ ਖਰੀਦੀਆਂ ਕਿਸੇ ਨੇ ਮੈਨੂੰ ਵੀ 20 ਸਾਲ ਹੋ ਗਏ ਤਕਰੀਬਨ ਖੇਤੀ ਕਰਦੇ ਨੂੰ ਅੱਜ ਤੀਕਰ ਮੈਂ ਨਹੀਂ ਵੇਖਿਆ ਵੀ ਜਿੰਨੇ ਸਮਰਥਨ ਮੁੱਲ ਤੋਂ ਵੱਧ ਜਿਹੜੀ ਇਹ ਜਿਹੜੀ ਹੋਈ ਹੈ ਕਿਸੇ ਨੇ ਖਰੀਦ ਕੀਤੀ ਹੋਵੇ ਪ੍ਰਾਈਵੇਟ ਏਜੰਸੀ ਨੇ ਸੋ ਇਸ ਕਰਕੇ ਸਾਡੇ ਜਿਹੜੇ ਇਹ ਬਿੱਲ ਆ ਸਾਡੇ ਰੱਦ ਹੋਣੇ ਚਾਹੀਦੇ ਆ ਅਤੇ ਕਿਸਾਨ ਜਥੇਬੰਦੀਆਂ ਵੱਖੋ ਵੱਖੋ ਥਾਵਾਂ 'ਤੇ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ ਅਤੇ ਅਸੀਂ ਵੀ ਉਹਨਾਂ ਦਾ ਸਾਥ ਦੇ ਰਹੇ ਹਾਂ।